हाँ जी, अज आप पा लिया पीला तो अज पीला पीला काम करते हैं। ठीक है जी, बने रहो नाल। अज असी आ गए हैं जिंदल मिल धामू माजरा टू मल्लू माजरा रोड जी कनैक्ट होंगी है समाणा उत्थे मिल है ये। तो अज जोड़े ओनर ने एक्चुअल च दसणगे कि कच्ची कहानी का मतलब की होंगे भाई। वैसे जी मशीन है पहला तो ये दसो कि मशीन कितनी पुरानी है? मशीन है कि सर 1947 1947 एक्सपेलर है गाजियाबाद का। गाजियाबाद पंजाब ऑयल मिल से होता है। ठीक है जी। इसमें मेरे को चलते हुए तकरीबन हो गए 20 साल। 20 साल मैं 2000 के रजिस्टर्ड ये फॉर्म जी रजिस्टर तो नहीं ਜਿਹੜੀਆਂ ਹੁਣ ਇਹ ਐਕਚੁਅਲ ਚ ट्रेडिशनल मशीन ਹੁੰਦੀ ਹੈ ਜਿਹੜੀ नहीं असल ਦੇ ਵਿੱਚ ਹੁੰਦੇ ਆ ਕੋਲੂ ਜਿਹੜੇ अच्छा। ਆਪਣੇ ਕੱਚੀ ਕਹਾਣੀ ਦੇ ਦੂਸਰੇ ਹੁੰਦੇ ਆ ਜਿਹੜੇ ਬੈਲ ਕੋਲੂ ਹੁੰਦੇ ਸੀ ਕਿਸੇ ਕੰਮ ਚ अच्छा ਉਹ ਹੁੰਦੇ ਆ ਇਹ ਫਾਈਨਲ ये एक्सपेलर ने ਇਹ ਨਵੀਂ ਟੈਕਨੋਲੋਜੀ ਹੈ। नवी मतलब ये कितनी की पुरानी टेक्नोलॉजी है? ਇਹ ਇਸ ਤਰ੍ਹਾਂ ਦਾ ਦੇਖਿਆ ਜਾਵੇ 50-60 ਸਾਲ ਪੁਰਾਣੀ ਹੈ। Okay। 70-80 ਸਾਲ ਪੁਰਾਣੀ ਟੈਕਨੋਲੋਜੀ ਹੈ। ये 70-80 साल पुरानी टेक्नोलॉजी ठीक है। तो एक भाजी वो अपने एक ਜਿਹੜੀਆਂ ਹੁਣ ਅੱਜ ਕੱਲ੍ਹ ਮਾਡਰਨ ਮਸ਼ੀਨਾਂ ਕਿਹੜੀਆਂ ਉਹ ਹੈਗੀਆਂ ਆਪਣੇ? ਅੱਛਾ ਪੁਰਾਣੀ ਜਿਹੜੀ ਹੁੰਦੀ ਹੈ ਉਹੀ ਹੈ। ਉਹ ਕਰਦੇ ਆ ਹੀਟਿੰਗ ਪ੍ਰੋਸੈਸ ਨੂੰ। ਅੱਛਾ ਉਹ ਹੀਟਿੰਗ ਪ੍ਰੋਸੈਸ ਨਾਲ ਇਹ ਕੋਲਡ ਪ੍ਰੈਸ ਹੈ ਇਹ? ਕੋਲਡ ਪ੍ਰੈਸ ਅੱਛਾ ਇਹ ਕੋਲਡ ਪ੍ਰੈਸ ਹੈ ਮਤਲਬ ਜਿੰਨਾ ਵੀ ਜਿਹੜੇ ਨਿਊਟ੍ਰੀਐਂਟਸ ਹੁੰਦੇ ਆ ਉਹ ਸਾਰੇ ਤੁਹਾਡੀ ਹੀਟਿੰਗ ਪ੍ਰੋਸੈਸ ਖਤਮ ਹੋ ਜਾਂਦੇ ਉਹ ਤਾਂ ਬਿਲਕੁਲ ਠੀਕ ਹੈ। ਕਿਉਂਕਿ ਕਿਸੇ ਵੀ ਚੀਜ਼ ਨੂੰ ਬੋਇਲ ਕਰਕੇ ਖਾਓਗੇ ਖਤਮ ਹੋ ਜਾਂਦੀ ਬਿਲਕੁਲ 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 ਜਿਹੜੀ ਇਹ ਬਿਲਕੁਲ ਨਹੀਂ ਓਕੇ ਹੁੰਦੀ ਹੈ ਤੇ ਕੋਲਡ ਪ੍ਰੈਸ ਹੈ ਇਹਦੇ ਵਿੱਚ ਨਿਊਟ੍ਰੀਐਂਟਸ ਬਿਲਕੁਲ ਵੀ ਤੁਹਾਡੇ ਕਦੇ ਨਿਊਟ੍ਰੀਐਂਟਸ ਫੁੱਟਦੇ ਨਹੀਂ ਹੈਗੇ। ਜਿੱਦਾਂ ਓਲਿਵ ਆਇਲ ਆਉਂਦਾ ਐਕਸਟਰਾ ਵਰਜਨ ਹੋ ਗਿਆ ਕੋਲਡ ਪ੍ਰੈਸ Refined ਓਲਿਵ ਹੋ ਗਏ ਜੀ। ਰਿਫਾਈਨਡ ਤਾਂ ਵੈਸੇ ਹੀ ਤਾਂ ਰਿਫਾਈਨਡ ਜਿਹੜੇ ਹੁੰਦੇ ਬਾਰ-ਬਾਰ ਰਿਫਾਈਨ ਹੋ ਜਾਂਦੇ ਬਿਲਕੁਲ ਬਿਲਕੁਲ ਬਲੋਕੇਜ ਕਰਦੇ ਆ। ਉਹਦਾ ਬਲੌਕੇਜ ਕਰਦੇ ਆ। ਇਹਨਾਂ ਨੇ ਬਲੋਕੇਜ ਤੇ ਭਾਜੀ ਕੱਚੀ ਕਹਾਣੀ ਤੇ ਪੱਕੀ ਕਹਾਣੀ ਦਾ ਕੀ ਫਰਕ ਹੈ? ਪੱਕੀ ਕਹਾਣੀ ਦੀ ਪੱਕੀ ਕਹਾਣੀ ਸਰ 20 ਔਰ 30% ਦਾ ਫਰਕ ਹੈ ਤੇਲ ਦੇ ਵਿੱਚ। ਅੱਛਾ ਤੇਲ ਦੀ ਕੁਆਲਿਟੀ ਪੱਕੀ ਕਹਾਣੀ ਦੇ ਕੱਚੀ ਕਹਾਣੀ ਦੇ ਵਿੱਚ ਜ਼ਿਆਦਾ ਬੈਟਰ ਹੁੰਦੀ ਹੈ ਅੱਛਾ ਕਿਉਂਕਿ ਉਹਦੇ ਵਿੱਚ ਜਿਹੜੇ ਨਿਊਟ੍ਰੀਐਂਟਸ ਆ ਉਹ ਫਸਟ ਆਪਣੀ ਸਰੋਂ ਹੁੰਦੀ ਹੈ ਸਰਸੋਂ ਦਾ ਤੇਲ ਹੁੰਦਾ ਉਹਦੇ ਵਿੱਚ। ਅੱਛਾ ਉਹਦੇ ਵਿੱਚ ਕੋਈ ਆਪਣਾ ਸੈਕੰਡ ਪ੍ਰੋਸੈਸ ਨਹੀਂ ਥਰਡ ਪ੍ਰੋਸੈਸ ਨਹੀਂ। ਅੱਛਾ। ਇਸ ਕਰਕੇ ਤੇਲ ਉਹਦਾ ਜ਼ਿਆਦਾ ਕੁਆਲਿਟੀ ਦਾ ਹੁੰਦਾ। ਮਤਲਬ ਉਸ ਤੋਂ ਘੱਟ ਨਿਕਲਦਾ ਤੇਲ? ਤੇਲ ਘੱਟ ਨਿਕਲਦਾ ਕਿਉਂਕਿ ਓਬਵੀਅਸ ਜੀ ਗੱਲ ਹੈ ਕਿ ਪਹਿਲੀ ਵਾਰ ਸਰੋਂ ਪਏਗੀ। ਹਾਂਜੀ। ਤੀਸਰਾ ਹਿੱਸਾ ਨਿਕਲਣਾ ਹੈ। Okay। 1 ਕੁਆਂਟਲ ਸਰਸੋਂ ਯਾਨੀ ਕਿ 100 kg ਸਰਸੋਂ ਦੇ ਵਿੱਚੋਂ ਤੁਹਾਡਾ 32 ਕਿਲੋ 33 ਕਿਲੋ ਤੇਲ ਨਿਕਲੇਗਾ 32-33 kg। ਓਕੇ ਤੇ ਉਹਦੇ ਵਿੱਚ ਜਿਹੜਾ ਫਸਟ ਪ੍ਰੈਸ ਹੋਏਗੀ ਬਿਲਕੁਲ ਪਹਿਲੀ ਵਾਰ ਦੇ ਵਿੱਚ ਉਹਦੇ ਵਿੱਚ ਤੁਹਾਡਾ ਤੇਲ ਜੋਰ ਮਾਰ ਕੇ 8 ਜਾਂ 9 ਕਿਲੋ ਦੇ 10 ਕਿਲੋ ਤੱਕ ਦੇ ਵਿੱਚ ਨਿਕਲੇਗਾ। ਤੇ ਜਿਹੜੇ ਅੱਜ ਕੱਲ੍ਹ ਕੰਪਨੀਆਂ ਦੇ ਆਪਣਾ ਜਿਹੜੇ ਓਵਰ ਦਾ ਕਾਊਂਟਰ ਆਪਾਂ ਨੂੰ ਮਿਲਦੇ ਆ ਇਹ ਕੋਈ ਕੱਚੀ ਕਹਾਣੀ ਨਹੀਂ ਹੁੰਦਾ? ਤੇ ਕੋਈ ਕੱਚੀ ਕਹਾਣੀ ਦਿੰਦੇ ਹੀ ਨਹੀਂ ਹੈ ਅੱਛਾ ਕਿਉਂਕਿ ਕੱਚੀ ਕਹਾਣੀ ਦਾ ਤੇਲ ਜਿਹੜਾ ਹੈ ਕੋਸਟਲੀ ਹੋਏਗਾ। ਕਾਸਟਲੀ ਹੋਏਗਾ ਬਿਲਕੁਲ ਬਿਲਕੁਲ। ਤੁਸੀਂ ਦੇਖੋ ਬਾਜ਼ਾਰ 'ਚ ਜਾਓਗੇ ਤੁਹਾਨੂੰ ਤੇਲ 110 ਰੁਪਏ 120 ਰੁਪਏ ਹਾਂ। 130 ਰੁਪਏ ਤੱਕ ਮਿਲੇਗਾ ਪਰ ਵੀ ਤੁਹਾਨੂੰ ਪੱਕੀ ਕਹਾਣੀ ਨਹੀਂ ਦੇਗਾ। ਕੱਚੀ ਕਹਾਣੀ ਕਦੀ ਨਹੀਂ ਮਿਲੇਗੀ। ਕੱਚੀ ਕਹਾਣੀ ਨਹੀਂ ਦੇਗੀ। ਕੋਈ ਕੰਪਨੀ ਜੈਨੂਅਲ ਹੈ ਜੋ ਅਸਲ ਰਾਈਟ ਤੇ ਵੇਚ ਰਹੀ ਹੈ ਔਰ ਕੱਚੀ ਕਹਾਣੀ ਦਾ ਤੇਲ ਦੇ ਰਹੀ ਹੈ। ਕੱਚੀ ਕਹਾਣੀ ਦਾ ਤੇਲ ਆਪਣੇ ਵੀ ਰੇਟ ਦਾ ਵੇਰੀਏਸ਼ਨ ਹੋਊਗਾ ਕੱਚੀ ਦਾ ਤੇ ਪੱਕੀ ਦਾ ਕਿੰਨਾ ਕੁ ਵੇਰੀਏਸ਼ਨ ਹੁੰਦਾ? ਜਿਹੜੀ ਕੱਚੀ ਕਹਾਣੀ ਦਾ ਤੇਲ ਹੁੰਦਾ 150 ਰੁਪਏ ਕਿਲੋ ਅੱਛਾ ਤੇ ਜਿਹੜੀ ਪੱਕੀ ਦਾ ਉਹ 130 ਰੁਪਏ ਕਿਲੋ। ਮਤਲਬ 20-30 ਰੁਪਏ ਦਾ ਫਰਕ ਹੈ। ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈ। ਓਕੇ ਮਤਲਬ ਰੇਟ ਤਾਂ ਤੁਸੀਂ ਜੈਨੂਅਲ ਰੱਖੇ ਹੋਏ ਆ। ਮੈਂ ਕਾਫੀ ਟਾਈਮ ਤੋਂ ਮੈਂ ਵੀ ਲਿਜਾ ਹੀ ਰਿਹਾ ਤੁਹਾਡੇ ਕੋਲ। ਫਿਰ ਮੈਂ ਸੋਚਿਆ ਕਿ ਅੱਜ ਦੱਸ ਦਈਏ ਕਿ ਕੱਚੀ ਕਹਾਣੀ ਤੇ ਪੱਕੀ ਕਹਾਣੀ 'ਚ ਕੀ ਫਰਕ ਹੁੰਦਾ ਤੇ ਕੋਲਡ ਪ੍ਰੈਸ ਆਇਲ ਐਕਚੁਅਲ 'ਚ ਹੁੰਦਾ ਕੀ ਹੈ। ਤੇ ਆਜੋ ਹੁਣ ਦੇਖਦੇ ਆ ਹੁਣ ਸਰੋਂ ਪਾਉਣ ਲੱਗੇ ਆਪਾਂ ਤੇ ਇਹਦਾ ਪ੍ਰੋਸੈਸ ਕੀ ਹੈ ਇਹ ਵੀ ਦੇਖ ਲੈਂਦੇ ਆ ਆਪਾਂ। ਠੀਕ ਹੈ ਇਹਦੇ 'ਚ ਕੀ ਗ੍ਰਾਈਂਡਰ ਲੱਗਿਆ ਹੋਇਆ ਇਹਦੇ 'ਚ? ਉਹਦੇ ਵਿੱਚ ਫੈਨ ਲੱਗਿਆ ਹੋਇਆ ਜੋ ਇਸ ਨੂੰ ਅੱਗੇ ਪੁੱਲ ਕਰਦਾ। ਅੱਛਾ ਪੁੱਲ ਕਰਦਾ ਇਹਦਾ ਠੀਕ ਹੈ। ਤੇ ਇਸ 'ਚ ਫਿਰ ਪ੍ਰੋਸੈਸ ਆਇਲ ਪ੍ਰੋਸੈਸ ਕਿੱਥੋਂ ਹੁੰਦਾ? ਇਹ ਆਉਂਦੀ ਹੈ ਜੀ ਇੱਥੋਂ ਸਰਸੋਂ ਆਏਗੀ ਅੱਛਾ ਓਕੇ ਅੰਦਰ ਜਾਏਗੀ ਇਹਦੇ ਵਿੱਚ ਬਰਮ ਲੱਗੇ ਹੁੰਦੇ ਆ ਓਕੇ ਤੇ ਬਰਮਾਂ ਨਾਲ ਨਿਕਲੇਗਾ ਤੇਲ। ਓਕੇ ਇਹ ਚੱਲਦੇ ਆ ਵਿੱਚ ਬਰਮ। ਓਕੇ ਇਹ ਓਕੇ ਹੁੰਦੇ ਚੈਂਬਰ ਹੈ। ਅੱਛਾ ਇਹ ਚੈਂਬਰ ਹੈ। ਜਿਸ ਤਰ੍ਹਾਂ ਆਪਣਾ ਕੱਪੜਾ ਨਿਚੋੜਿਆ ਜਾਂਦਾ ਉਸ ਤਰ੍ਹਾਂ ਹੀ ਤੇਲ ਨਿਕਲਦਾ। ਓਕੇ ਓਕੇ ਤੇ ਤੇਲ ਆਣਾ ਇੱਥੋਂ ਆ? ਆਣਾ ਨੀਚੇ ਇਹ ਵਿੱਚ
अच्छा ये है ये बिल्कुल कच्ची कहानी निकल रहा है इसका। अच्छा ये कच्ची कहानी निकल रहा है। ये आगे अपने परसों दिखाई अच्छा ये खल आ गई ਇਹ ਖਲ ਦਾ ਅੱਗੇ ਫਿਰ ये पशुओं में जाती है। ਪਸ਼ੂਆਂ ਨੂੰ ਵਗੈਰਾ ਹੈ ਨਾ ਪਲਾਂਟਸ 'ਚ ਵੀ ਯੂਜ਼ ਹੋ ਜਾਂਦੀਆਂ ਹੁਣ ਤਾਂ ਗਮਲਿਆਂ ਵਗੈਰਾ 'ਚ प्लांट ਦੇ ਵਿੱਚ ਆਰਗੈਨਿਕ ਆਰਗੈਨਿਕ ਖਾਦ ਤੇ ਬਾਕੀ ਆਪਣਾ ਇਹ ਪਸ਼ੂਆਂ ਦੇ ਦਾਣੇ 'ਚ ਪੈਂਦੀ ਹੈ ਪਸ਼ੂਆਂ ਦੇ ਦਾਣੇ ਤੱਕ ਮਿਲਕ ਵਾਸਤੇ ਜੋ ਹੈ। ਮਿਲਕ ਵਾਸਤੇ ਇਹ ਬਲਮ ਲੱਗੇ ਹੁੰਦੇ ਨੇ। ਅੱਛਾ ਇਹ ਵਰਤਨ ਤੇ ਇਹ ਕੀ ਹੈ ਭਾਈ ਇਹਦਾ ਟੇਬਲ ਤੋਂ ਅੱਛਾ ਇਹ ਫਿਲਟਰ ਹੈ ਮਤਲਬ ਇਹ ਇਸ 'ਚ ਫਿਰ ਪਹਿਲਾਂ ਪਾ ਦੋਗੇ ਫਿਰ ਕੰਪਨੀ ਦਾ ਓਕੇ ਕੱਚੀ ਕਹਾਣੀ ਤੇ ਪੱਕੀ ਕਹਾਣੀ 'ਚ ਕੀ ਫਰਕ ਹੈ ਅੱਜ ਦੇ ਟਾਈਮ 'ਚ ਜਿੰਨਾ ਵੀ ਮਾਰਕੀਟਸ 'ਚ ਜਿਹੜਾ ਸਰੋਂ ਦਾ ਤੇਲ ਅਵੇਲੇਬਲ ਹੋ ਰਿਹਾ ਤੇ ਉਹ ਸਾਰਾ ਆਇਲ ਜਿਹੜਾ ਹੈ ਉਹ ਸਾਰਾ ਪੱਕੀ ਕਹਾਣੀ ਹੈ ਰੇਅਰ ਕੰਪਨੀਜ਼ ਨੇ ਜਿਹੜੀਆਂ ਕੱਚੀ ਕਹਾਣੀ ਬਣਾ ਰਹੀਆਂ ਨੇ ਉਹਨਾਂ ਨੇ ਭਾਈ ਸਾਹਿਬ ਨੇ ਖੁਦ ਦੱਸਤਾ ਉੱਥੇ ਸ਼ਾਇਦ ਆਵਾਜ਼ ਕਲੀਅਰ ਨਹੀਂ ਆ ਰਹੀ ਸੀਗੀ ਕਿ ਐਕਸਪੈਲਰ ਮਸ਼ੀਨ ਤੋਂ ਕੋਲੂ ਤਾਂ ਹੁਣ ਬਹੁਤ ਘੱਟ ਦੇਖਦੇ ਨੇ ਬਟ ਐਕਸਪੈਲਰ ਮਸ਼ੀਨ ਵੀ ਉਹੀ ਕੰਮ ਕਰਦੀ ਹੈ ਕਿ ਕੋਲਡ ਪ੍ਰੈਸ ਮਸ਼ੀਨਸ ਹੁੰਦੀਆਂ ਇਹ ਤੇ ਉਹ ਕੱਚੀ ਕਹਾਣੀ ਦਾ ਹੀ ਆਇਲ ਜਿਹੜਾ ਹੁੰਦਾ ਉਹ ਪਹਿਲੀ ਵਾਰ 'ਚ ਜਿਹੜਾ ਨਿਕਲੂਗਾ ਉਹਨੂੰ ਕੱਚੀ ਕਹਾਣੀ ਕਹਿੰਦੇ ਆ ਦੂਸਰੀ ਵਾਰ ਪੱਕੀ ਕਹਾਣੀ ਤੀਸਰੀ ਵਾਰ ਵੀ ਪੱਕੀ ਕਹਾਣੀ ਕਿਉਂਕਿ ਉਹਨਾਂ ਨੂੰ ਪ੍ਰੋਡਕਸ਼ਨ ਜ਼ਿਆਦਾ ਚਾਹੀਦੀ ਹੁੰਦੀ ਹੈ ਤੇ ਉਹਦੇ ਰੇਟ 'ਚ ਸਿਰਫ 20-30 ਰੁਪਏ ਦਾ ਵੇਰੀਏਸ਼ਨ ਹੈ ਜ਼ਿਆਦਾ ਵੇਰੀਏਸ਼ਨ ਨਹੀਂ ਹੈ ਤੇ ਅਸਲ 'ਚ ਜੋ ਹੁਣ ਮਾਰਕੀਟਸ 'ਚ ਮਿਲ ਰਿਹਾ ਕਹਿ ਕੇ ਤਾਂ ਕੱਚੀ ਕਹਾਣੀ ਵੇਚੀ ਜਾਂਦੇ ਆ ਬਟ ਅਸਲ 'ਚ ਉਹ ਕੱਚੀ ਕਹਾਣੀ ਨਹੀਂ ਹੈਗਾ ਉਹ ਪੱਕੀ ਕਹਾਣੀ ਹੈ ਮਤਲਬ ਮਿਕਸ ਕਹਾਣੀ ਟਾਈਪ ਹੁੰਦਾ ਤੇ ਜੇ ਅਸਲੀ ਕਹਾਣੀ ਪਾਣੀ ਹੈ ਤੇ ਕੱਚੀ ਕਹਾਣੀ ਪਾਓ ਪੱਕੀ ਕਹਾਣੀ ਦਾ ਕੋਈ ਫਾਇਦਾ ਨਹੀਂ ਹੈਗਾ ਠੀਕ ਹੈ ਤੇ ਬਾਕੀ ਹੋਰ ਇਹਦੇ ਬੈਨੀਫਿਟਸ ਦੱਸਦਾ ਅੱਗੇ ਚਲੋ ਫਿਰ ਹਾਂਜੀ ਹੁਣ ਜੇ ਇਹਦੇ ਬੈਨੀਫਿਟਸ ਦੇ ਬਾਰੇ ਆਪਾਂ ਗੱਲ ਕਰੀਏ ਸਰੋਂ ਦੇ ਤੇਲ ਦਾ ਬੈਨੀਫਿਟ ਕੀ ਹੈ ਬੈਨੀਫਿਟ ਤਾਂ ਕੀ ਮਤਲਬ ਇਹਨੂੰ ਤਾਂ ਇੰਨਾ ਬਦਨਾਮ ਕਰਤਾ ਸਰੋਂ ਦੇ ਤੇਲ ਨੂੰ ਇੰਨੇ ਸਾਲਾਂ ਤੋਂ ਖਾਂਦੇ ਆ ਰਹੇ ਸੀਗੇ ਲੋਕ ਤੇ ਉਹਨੂੰ ਇੰਨਾ ਬਦਨਾਮ ਕਰਤਾ ਸਰੋਂ ਦੇ ਤੇਲ ਨੂੰ ਕਿ ਇਹ ਤੇ ਚ ਐਰੂਕਿਕ ਐਸਿਡ ਹੈ ਕਿ ਜਿਹੜੇ ਤੁਹਾਡੀ ਹਾਰਟ ਹੈਲਥ ਲਈ ਠੀਕ ਨਹੀਂ ਹੈ ਐਸਿਡ ਬਟ ਜੇ ਕਿਤੇ ਨਾ ਕਿਤੇ ਦੇਖਿਆ ਜਾਏ ਐਰੂਕਿਕ ਐਸਿਡ ਦੀ ਜਿਹੜੀ ਰਿਸਰਚ ਸੀਗੀ ਉਹ ਕੀਤੀ ਗਈ ਸੀਗੀ ਮਾਈਸ ਤੇ ਚੂਹਿਆਂ ਤੇ ਰਿਸਰਚ ਕੀਤੀ ਗਈ ਸੀ ਤੇ ਸਰੋਂ ਦੇ ਤੇਲ 'ਚ ਬਹੁਤ ਘੱਟ ਅਮਾਉਂਟ 'ਚ ਐਰੂਕਿਕ ਐਸਿਡ ਹੁੰਦਾ ਇਹਦੇ ਪਿੱਛੇ ਇੱਕ ਰੀਜ਼ਨ ਹੋਰ ਵੀ ਸੀਗਾ ਜਿਹੜੀਆਂ ਫੋਰਨ ਕੰਪਨੀ ਸੀਗੀਆਂ ਉਹਨਾਂ ਨੇ 올ਿਵ ਆਇਲ ਤੇ ਸੋਇਆਬੀਨ ਆਇਲ ਦੀ ਇੰਨੀ ਜ਼ਿਆਦਾ ਮਾਰਕੀਟਿੰਗ ਇੱਥੇ ਕਰਨੀ ਸੀਗੀ ਇੰਡੀਆ 'ਚ ਕਿਉਂਕਿ ਇੰਨੀ ਡੈਂਸਲੀ ਪੋਪੂਲੇਟਡ ਕੰਟਰੀ ਹੈ ਤੇ ਇੱਥੇ ਤਾਂ ਸਭ ਤੋਂ ਜ਼ਿਆਦਾ ਵਿਕਣਾ ਸੀਗਾ ਲੋਕਾਂ ਨੂੰ ਮਿੰਟ 'ਚ ਲੋਕ ਸਾਡੇ ਵਹਿਮ 'ਚ ਆ ਜਾਂਦੇ ਆ ਉਹਨਾਂ ਨੂੰ ਇੱਕ ਵਾਰ ਚੀਜ਼ ਕਹਿ ਦਿਓ ਇਹ ਤੁਹਾਡੇ ਲਈ ਠੀਕ ਨਹੀਂ ਹੈ ਭੇਡ ਚਾਲ ਇਹੋ ਜਿਹੀ ਆ ਕਹਿਣਗੇ ਜੀ ਹਾਂਜੀ ਸਰੋਂ ਦਾ ਤੇਲ ਨਹੀਂ ਖਾਣਾ ਜੀ ਆਪਾਂ ਤਾਂ ਜੀ ਰਿਫਾਈਨਡ ਖਾਣਾ ਰਿਫਾਈਨਡ ਵੀ ਛੱਡੋ ਟ੍ਰਿਪਲ ਰਿਫਾਈਨਡ ਖਾਣਾ ਟ੍ਰਿਪਲ ਰਿਫਾਈਨਡ ਦੀ ਗੱਲ ਕਰਨ ਲੱਗ ਪਏ ਫਿਰ ਉਸ ਤੋਂ ਬਾਅਦ ਜੀ ਆ ਗਿਆ ਦਾ ਟ੍ਰੈਂਡ ਆ ਗਿਆ ਜੀ 올ਿਵ ਆਇਲ ਦਾ ਫਿਟਨੈਸ ਇੰਡਸਟਰੀ ਨੇ 올ਿਵ ਆਇਲ ਨੂੰ ਤਾਂ ਇੰਨਾ ਹਾਈਪ ਦੇ ਦਿੱਤਾ ਕਿ ਜੀ 올ਿਵ ਆਇਲ ਤੋਂ ਉੱਤੇ ਤਾਂ ਕੋਈ ਚੀਜ਼ ਨਹੀਂ ਹੈ ਤੁਸੀਂ ਇੱਕ ਗੱਲ ਸੋਚ ਕੇ ਦੇਖੋ ਕਿ ਫੋਰ ਫਾਦਰਸ ਜਿਹੜੀਆਂ ਚੀਜ਼ਾਂ ਖਾਂਦੇ ਆ ਰਹੇ ਸੀਗੇ ਠੀਕ ਹੈ ਉਹ ਮਾੜੀਆਂ ਸੀਗੀਆਂ ਇੰਡੀਆ 'ਚ ਆਯੁਰਵੇਦਾ ਨੇ ਜਨਮ ਲਿਆ ਉਹ ਮਾੜਾ ਸੀਗਾ ਇਹ ਸਿਰਫ ਇੱਕ ਫੋਰਨ ਪਾਲਿਸੀ ਫੋਰਨ ਕਨਸੈਪਟ ਬਣ ਗਏ ਆ ਸਾਡੇ ਕਿ ਹਾਂਜੀ ਕਿ ਤੁਸੀਂ ਇਹ ਨਹੀਂ ਜੀ ਇਹ ਯੂਜ਼ ਕਰੋ ਮੈਂ ਹਾਲਾਂਕਿ ਠੀਕ ਹੈ 올ਿਵ ਆਇਲ ਵਧੀਆ ਹੈ ਬਟ ਉਹਦੀ ਗਰੋਥ ਇੱਥੇ ਹੈਗੀ ਹੈ ਜਿਹੜੇ ਕੰਟਰੀਜ਼ ਤੁਸੀਂ ਲੈਂਦੇ ਹੋ ਕਿ ਉੱਥੇ ਜੇ ਤੁਹਾਡੇ ਕੋਲ ਆਪਸ਼ਨ ਹੀ 올ਿਵ ਆਇਲ ਹੈ ਤੁਸੀਂ 올ਿਵ ਆਇਲ ਯੂਜ਼ ਕਰੋ ਇੱਥੇ ਇੰਨਾ ਮਹਿੰਗਾ 올ਿਵ ਆਇਲ ਕਿਉਂ ਖਰੀਦਣਾ ਤੁਸੀਂ ਉੱਤੋਂ ਅੱਜ ਕੱਲ੍ਹ ਉੱਤੋਂ ਅੱਜ ਕੱਲ੍ਹ ਰਿਫਾਈਨਡ ਆਇਲ ਆ ਗਏ ਪਤਾ ਨਹੀਂ ਜੀ ਮੂਫਾ ਫਰੀ ਇਹ ਫਰੀ ਉਹ ਫਰੀ ਮੂਫਾ ਕੀ ਹੁੰਦਾ ਮੋਨੋ ਅਨਸੈਚੂਰੇਟਡ ਫੈਟੀ ਐਸਿਡਸ ਠੀਕ ਹੈ ਉਹ ਬਾਡੀ ਨੂੰ ਨਹੀਂ ਚਾਹੀਦੇ ਸਭ ਚਾਹੀਦੇ ਨੇ ਸਰੋਂ ਦੇ ਤੇਲ 'ਚ ਸਭ ਤੋਂ ਬੈਸਟ ਕੁਆਲਿਟੀ ਦੇ ਵਿਟਾਮਿਨਸ ਨਿਊਟ੍ਰੀਐਂਟਸ ਮਿਨਰਲ ਸਾਰਾ ਕੁਝ ਹੈਗਾ ਯੂਜ਼ ਕਰਕੇ ਦੇਖੋ ਮਾੜਾ ਨਹੀਂ ਹੈਗਾ ਈਵਨ ਕਿ ਅੱਜ ਦੇ ਟਾਈਮ 'ਚ ਹਾਰਟ ਦੇ ਡਾਕਟਰ ਵੀ ਇਹੀ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਯੂਜ਼ ਕਰ ਸਕਦੇ ਹੋ ਸਰੋਂ ਦਾ ਆਇਲ ਹਾਰਟ ਲਈ ਵਧੀਆ ਹੈ ਹਾਰਟ ਹੈਲਦੀ ਹੈ ਕੁਝ ਵੀ ਨਹੀਂ ਹੁੰਦਾ ਇਹ ਸਿਰਫ ਫੋਰਨ ਕੰਟਰੀਜ਼ ਨੇ ਜਿਹੜੀ ਬਕਵਾਸ ਮਾਰੀ ਹੋਈ ਹੈ ਉਹ ਮਸਟਰਡ ਸੌਸ ਨਹੀਂ ਖਾਂਦੇ ਉਹ ਮਸਟਰਡ ਸੌਸ ਵੀ ਤਾਂ ਖਾਂਦੇ ਆ ਉਹ ਤੇ ਉਹ ਵਧੀਆ ਹੋਊਗੀ ਉਹਨਾਂ ਲਈ ਉਸ 'ਚ ਰੂਕਿਕ ਐਸਿਡ ਨਹੀਂ ਹੈ ਸਰੋਂ ਦੇ ਤੇਲ 'ਚ ਰੂਕਿਕ ਐਸਿਡ ਹੈ ਵਾਹ ਜੀ ਵਾਹ ਕੀ ਅੱਜ ਲਈ ਇੰਨਾ ਹੀ ਐਂਡ ਡੂ ਸਬਸਕ੍ਰਾਈਬ ਲਾਈਕ ਐਂਡ ਸ਼ੇਅਰ ਦਿਸ ਚੈਨਲ ਤੇ ਅੱਗੇ ਕਰੋ ਇਹ ਵੀਡੀਓ ਨੂੰ ਕਿ ਕਹਿੰਦੇ ਆ ਨਾ ਕਿ ਦੇਸੀ ਖਾਣਾ ਖਾਣਾ ਚਾਹੀਦਾ ਤੇ ਦੇਸੀ ਚੀਜ਼ਾਂ ਨੂੰ ਅੱਗੇ ਪ੍ਰਮੋਟ ਕਰੋ ਥੈਂਕ ਯੂ ਸੋ ਮਚ